हाँ जी, की हाल है जी? ठीक ठाक हो जी? सारे वधिया हो जी? आपां कितें भी खड़े हो जाइए, है ना? आपां जिहड़ा स्टूडियो है तो बस काम तो आए सीगे, तो अज कोई बंदा मिलिया सी मैनूं, उहदी मैं गल करनी। कोई अज वीडियो तो किसी ते रिएक्शन नहीं करना गा जी, तुसीं वीडियो ते आ गए तो वीडियो पूरा वेख्यो, ठीक है जी? तो अजे उही खिलरे विलरे जे फिरदे बाल जे भी, चलो खैर कोई नहीं। मैं इस तरह ना कितें काम करन गया सीगा, तो मैं गया, मैनू कहिंदा बंदा कहिंदा कहिंदा बाई तैनूं मैं वेख्या है कितें, गल ध्यान नाल सुणियो। मैनू कहिंदा बाई मैं तैनूं कितें वेख्या। मैं वीरे यार फिरदे रही दा इत्थे कितें वेख लिया होना, है ना? कहिंदा नहीं नहीं मैं तैनूं यार कितें फेसबुक ते यूट्यूब ते मैं वेख्या तैनूं यार। तो कहिंदा कोई तुसीं इदां करदे कोई वीडियो वूडियो भी पाउंदे आ? मैं कहा हाँ मैं यूट्यूब ते मैं वेख्या होना। फिर तो फिर मैं बखा कितने वेखे? कहिंदा नहीं वो वीडियो आई सी तुहाडी, कहिंदा मैं वो वेख्या सीगा। तो कहिंदा तुसीं प्रेमी आ? मैं नहीं। तो कहिंदा फिर तुसीं उहदी मतलब बाबा राम रहीम जी नूं मतलब गलत जिहा बोल के कहिंदा भी मतलब उहदियां वीडियो इदां क्यों करदे? मैं तो कुछ नहीं करदा, मैं तां रिएक्शन करदा। मैं वो वीडियो जे कोई उहनां ते बोलदा तां मैं तो उहनां दी इस तरां करदा वीडियो, कोई मैं चंगा जां माड़ा तां मैं तो कुछ भी नहीं कहिंदा उहनूं। तो काफ़ी कुछ बोलता रहा इदा। तो मैं यार मतलब कि तू गलत ना बोल, ठीक आ जो होया जो जिदा भी होया है ना भी ठीक आ, पर इदा गलत बोल के मैं आपां नूं गलत बोल के तो कुछ वो गल है नहीं गी, है ना? भी आपां की साबित कर देंगे, है ना? तो कहिंदा गर्म जिहा हो गया, कहिंदा नहीं भाई तू तो साबित करके हटेगा। मैं भरावा मैं इदा नहीं गा, वो गल है नहीं गी जिहड़ी तू समझदा आ। कहिंदा तू सिखां दा मतलब कि सिख हो के तू मतलब कि इदा करना, तो फिर तुहानूं पता भी मैनू भी फिर गर्मी आ गई। मैं भाई जी ये गल आ ना, फिर तू इस गल ते आया तो भाई फिर धक्या आ सानूं, सीधी जी गल आ जे इस गल ते आया ना, जिस जिदा हुण तू एक धक्के मारन वाली गल कर रहा है। मैं तू मेरे नाल ठीक है, ठीक है तेरा काम करन आए हाँ, गल वक्री आ। तू करा नहीं करवाना ना करा, तैनू ऐ लगता भी ये तो भाई धन धन सतगुरु वाले आ गए साढ़े घर, तू ना करा सॉरी है भाई, कोई ऐडी गल नहीं। ठीक है तो मेरी गल का ना जवाब जरूर दियो। तो कहिंदा तू नाम दे मगर सिंग लाई फिरदा, सिंग तो मैं अजकल कुड़ियां लाई फिर दियां आ, है ना? मैं कल सिंग लाना थोड़ी ना हो जाता है सारा कुछ। तो कहिंदा तुहानू मतलब कहिंदा कोन्या मुन्या नू मतलब उन्होंने इस तरह दाढ़ी उत्ते पग बन्नी हुई केस रखे हुए सी, तुहानू इन्हां गल्लां दा की पता? तो मैं वीर मेरे कोई नहीं नहीं पता, तो फिर की है असं भी इसे धरती से तुरे फिरना आ भी तू तो पता है ना भी तू हमने ही मैं भाई देख लिया तैनू जिस हिसाब ना तू बोल रहा है। तो मैं कोई साढ़े बारे इदा बोले है ना फिर गुस्सा आता है सानू, कोई साढ़े बारे इदा बोले ठीक आ तुम किसी की इज्जत नहीं कर सकते गे कोई गल नहीं, पर किसी को गलत भी ना कहो, है ना? भावें कुछ ही आ किमें भी हो जाए होवे ना हो जिमें भी हो। ਤਾਂ ਮੈਨੂੰ ਕਹਿੰਦਾ ਵੀ ਗੁਰੂ ਸਾਹਿਬ ਨੇ ਗੁਰੂ ਸਾਹਿਬ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋਏ ਸੀਗੇ, ਤਾਂ ਫਿਰ ਇਹਦਾ ਮਤਲਬ ਆ ਕਿ ਉਹ ਦਿਖਾਵਾ ਕਰਦੇ ਸੀਗੇ। ਮੈਂ ਯਾਰ ਮੈਂ ਤਾਂ ਕਹਿੰਦਾ ਨਹੀਂ ਤੈਨੂੰ ਵੀ ਉਹ ਦਿਖਾਵਾ ਕਰਦੇ ਸੀ ਜਾਂ ਕੁਛ ਵੀ ਇੱਦਾਂ ਕਰਦੇ ਸੀਗੇ। ਅਤੇ ਮੈਂ ਇਹ ਗੱਲ ਤੂੰ ਕਹਿ ਰਿਹਾ ਹਾਂ ਭਰਾਵਾ, ਹੈ ਨਾ? ਤੂੰ ਮੈਨੂੰ ਇਹ ਗੱਲ ਕਹਿ ਰਿਹਾ ਵੀ ਤੂੰ ਦਿਖਾਵਾ ਕਰਦਾ ਆ ਵੀ ਸਿੰਘ ਲਾਉਣਾ ਮਤਲਬ ਕੋਈ ਐਡੀ ਵੱਡੀ ਗੱਲ ਨਹੀਂ ਗੀ, ਸਿੰਘ ਤਾਂ ਸਿੰਘ ਹੀ ਹੈਗੇ ਆ, ਫਿਰ ਸਿੱਖਾਂ ਦੇ ਘਰ ਪੈਦਾ ਹੋਏ ਆ ਤਾਂ ਉਹ ਤਾਂ ਗੱਲ ਨਹੀਂ ਗੀ। ਲੇਕਿਨ ਜਿਹੜਾ ਯੂਟਿਊਬ 'ਤੇ ਮੈਂ ਕੰਮ ਕਰਦਾ ਉਹ ਅਲੱਗ ਚੀਜ਼ ਆ, ਸਮਝੀਦਾ ਹੁੰਦਾ ਇਸ ਗੱਲ ਨੂੰ। ਅਤੇ ਉਹ ਕਹਿੰਦਾ ਨਹੀਂ ਬਈ ਇੱਦਾਂ ਹੀ ਆ ਹੌਲੀ ਹੌਲੀ ਫਿਰ ਇੱਦਾਂ ਹੀ ਆ। ਅਤੇ ਮੈਂ ਭਰਾਵਾ ਫਿਰ ਹੁਣ ਜੇ ਇੱਦਾਂ ਹੁਣ ਤੁਸੀਂ ਜੇ ਧੱਕੇ ਮਾਰਨੇ ਆ ਤਾਂ ਫਿਰ ਤਾਂ ਭਾਈ ਫਿਰ ਕੋਈ ਨਾ ਕੋਈ ਰਸਤਾ ਤਾਂ ਲੱਭਣਾ ਪੈਂਦਾ ਆ ਬੰਦੇ ਨੂੰ। ਸੋ ਇੱਦਾਂ ਗੱਲਾਂ ਬਾਤਾਂ ਆ, ਬਸ ਮੈਨੂੰ ਇਹ ਖਿਆਲ ਕਿੱਥੋਂ ਆਇਆ ਸੀ ਇਸ ਗੱਲ ਦਾ ਵੀ ਨਾ ਧੱਕੇ ਨਾ ਮਾਰਿਆ ਕਰੋ। ਇਹ ਪਹਿਲਾਂ ਧੱਕੇ ਮਾਰੇ ਆ ਨਾ ਜਿਹੜੇ ਤੁਸੀਂ ਸਾਰਿਆਂ ਨੇ ਰਲ ਮਿਲ ਕੇ, ਕਮੈਂਟਾਂ ਵੀ ਤੁਸੀਂ ਐਵੇਂ ਹੀ ਕਰਦੇ ਆ ਜਾ ਕੇ, ਅਤੇ ਇਹ ਜਿਹੜੇ ਧੱਕੇ ਮਾਰਦੇ ਆ ਨਾ ਲੋਕ ਤਾਂ ਹੀ ਭੱਜੇ ਆ। ਅਤੇ ਇਹ ਬੁਰਾ ਮਨਾਉਣ ਵਾਲੀ ਕੋਈ ਗੱਲ ਨਹੀਂ ਗੀ, ਗਲਤੀ ਨੂੰ ਮੰਨ ਲਈਦਾ ਹੁੰਦਾ ਆ, ਮੰਨ ਲਓ ਇਸ ਗਲਤੀ ਨੂੰ ਵੀ ਗਲਤ ਹੋਇਆ ਆ, ਹੈ ਨਾ? ਵੀ ਹਜੇ ਵੀ ਕੁਛ ਨਹੀਂ ਵਿਗੜਿਆ ਹੋਇਆ। ਮੈਂ ਇੱਕ ਵੀਰ ਦੀ ਵੀਡੀਓ ਕਰਦਾ ਹੁੰਦਾ, ਮੈਂ ਹਰਮਨ ਕੀ ਇੱਦਾਂ ਦਾ ਕੁਛ ਨਾਮ ਉਹਨਾਂ ਦਾ, ਅਤੇ ਉਹ ਬਹੁਤ ਵਧੀਆ ਹੈਲਪ ਕਰਦੇ ਆ ਲੋਕਾਂ ਦੀ, ਜਿਹੜਾ ਗਰੀਬ ਬੰਦਾ ਮਾੜਾ ਬੰਦਾ ਉਹਦੀ ਬਾਂਹ ਫੜਦੇ ਆ, ਬਹੁਤ ਵਧੀਆ ਲੱਗਦਾ ਮੈਨੂੰ। ਉਹਨਾਂ ਦੀ ਮੈਂ ਇੱਕ ਵੀਡੀਓ ਵੀ ਕੀਤੀ ਸੀਗੀ ਪਰ ਉਹ ਕਿਸੇ ਨੇ ਸ਼ੇਅਰ ਨਹੀਂ ਕੀਤੀ, ਕਿਸੇ ਨੇ ਨਹੀਂ ਵੇਖੀ, ਕਿਸੇ ਨੇ ਕੋਈ ਕਮੈਂਟ ਨਹੀਂ ਕੀਤਾ। ਇੱਦਾਂ ਦੀਆਂ ਵੀਡੀਓ ਵੀ ਮੇਰੀਆਂ ਪਈਆਂ ਆ ਯੂਟਿਊਬ 'ਤੇ, ਉਹ ਵੀ ਵੇਖਿਆ ਕਰੋ, ਉੱਥੇ ਵੀ ਕਮੈਂਟ ਕਰਿਆ ਕਰੋ ਜਾ ਕੇ। ਜੇ ਤੁਹਾਨੂੰ ਐਵੇਂ ਲੱਗਦਾ ਨਾ ਕਿ ਮੀਤਾ ਮੈਡ ਮਨਜੀਤ ਸਿੰਘ ਮੇਰਾ ਨਾਮ ਅਤੇ ਮਨਜੀਤ ਸਿੰਘ ਤੋਂ ਮੀਤਾ ਮੈਡ ਮੈਂ ਕਿਵੇਂ ਬਣਿਆ ਵੀ ਬੜੀ ਸਟੋਰੀ ਆ। ਅਤੇ
ਉਹ ਵੀ ਵੀਡੀਓ ਵੇਖਿਆ ਕਰੋ, ਉੱਥੇ ਜਾ ਕੇ ਵੀ ਕਮੈਂਟ ਕਰਿਆ ਕਰੋ ਕਿ ਵੀਰੇ ਬਹੁਤ ਵਧੀਆ ਗੱਲ ਆ, ਗੱਲਬਾਤ ਵਧੀਆ ਕੀਤੀ ਆ, ਹੈ ਨਾ। ਉਹ ਵੀ ਵੀਡੀਓ ਵੇਖਿਆ ਕਰੋ। ਇਹ ਨਹੀਂ ਹੁੰਦਾ ਗਾ ਵੀ ਜੇ ਅਸੀਂ ਕਿਸੇ ਦੂਸਰੇ ਦੇ ਪ੍ਰਤੀ ਵਧੀਆ ਬੋਲ ਗਏ ਹਾਂ ਤਾਂ ਤੁਸੀਂ ਮਤਲਬ ਕਿ ਉਹ ਗੱਲਾਂ ਕਰੋ, ਹੈ ਨਾ। ਐਵੇਂ ਚੰਗਾ ਨਹੀਂ ਲੱਗਦਾ ਹੁੰਦਾ ਗਾ, ਇੰਨਾ ਵਧੀਆ ਗੱਲਾਂ ਨਹੀਂ ਹੁੰਦੀਆਂ ਗੀਆਂ। ਵਧੀਆ ਅਸੀਂ ਇਨਸਾਨ ਹਾਂ, ਇਨਸਾਨ ਦੇ ਤਰੀਕੇ ਨਾਲ ਰਹੀਦਾ ਹੁੰਦਾ, ਇਨਸਾਨਾਂ ਤੋਂ ਗਲਤੀਆਂ ਵੀ ਹੁੰਦੀਆਂ ਆ, ਗੁਨਾਹ ਵੀ ਹੋ ਜਾਂਦੇ ਆ। ਅਤੇ ਬਾਕੀ ਜਿਹੜੇ ਇਲਜ਼ਾਮ ਲੱਗਣੇ ਹੁੰਦੇ ਆ ਤਾਂ ਬੜੇ ਬੜੇ ਮਹਾਂਪੁਰਸ਼ ਨਬੀ ਪੀਰ ਪੈਗੰਬਰ, ਹੈ ਨਾ, ਬੜਾ ਕੁਛ ਹੋਇਆ ਆ, ਉਹ ਇੱਦਾਂ ਦੀਆਂ ਗੱਲਾਂ ਉਹ ਬਾਹਲਾ ਨਹੀਂ ਕਰੀਦਾ ਹੁੰਦਾ ਗਾ। ਅਤੇ ਬਾਕੀ ਆਪਦਾ ਆਪਦਾ ਮਨ ਹੁੰਦਾ ਆ, ਮੈਂ ਬਾਹਲੀ ਲੰਮੀ ਚੌੜੀ ਗੱਲ ਨਹੀਂ ਕਰੂੰਗਾ, ਥੱਕੇ ਹੋਏ ਹਾਂ ਇੱਕ ਤਾਂ, ਅਤੇ ਨਾਲ ਕੀ ਮਾੜਾ ਜਿਹਾ ਬਾਲ ਬੁਲ ਜਿਹੇ ਜੁੰਡੇ ਜੁੰਡੇ ਜੇ ਖਿਲਰੇ ਫਿਰਦੇ, ਜੁੰਡੇ ਕਹਿੰਦੇ ਹੁੰਦੇ ਨਾ। ਅਤੇ ਇੱਦਾਂ ਬਸ ਗੱਲਾਂ ਬਾਤਾਂ ਸੀ, ਉਹ ਮੈਨੂੰ ਖਿਆਲ ਆਇਆ, ਮੈਂ ਯਾਰ ਸਾਂਝੇ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਵੀਡੀਓ ਗੱਲਬਾਤ ਸਾਂਝੀ ਕਰੀਏ ਭਰਾਵਾਂ ਦੇ ਨਾਲ। ਜਿਹੜਾ ਵੀ ਕੋਈ ਕਿਸੇ ਨੇ ਵੀਡੀਓ ਵੇਖਿਆ ਵੇਖਦਾ ਹੈ ਨਾ, ਉਹ ਗੱਲਬਾਤ ਸਾਂਝੀ ਕਰਿਓ ਵੀ ਯਾਰ ਇੱਦਾਂ ਨਾ ਕਰਿਆ ਕਰੋ ਯਾਰ, ਫਿਰ ਮਨ ਨਾ ਖਰਾਬ ਹੁੰਦਾ ਆ, ਕਿਉਂਕਿ ਇਨਸਾਨ ਇਨਸਾਨ ਆ, ਕੋਈ ਦੇਵਤਾ ਤਾਂ ਹੈ ਨਹੀਂ ਗਾ। ਅਤੇ ਅੱਜ ਕੱਲ੍ਹ ਇਨਸਲਟ ਆ ਨਾ, ਕੋਈ ਵੀ ਨਹੀਂ ਚੱਲਦਾ ਗਾ, ਕੋਈ ਵੀ ਨਹੀਂ ਚੱਲਦਾ ਗਾ, ਐਵੇਂ ਨਾ ਕਰਿਆ ਕਰੋ। ਅਤੇ ਵਧੀਆ ਗੱਲ ਆ, ਜੇ ਕੋਈ ਦੂਰ ਜਾਂਦਾ ਵੀ ਆ ਤਾਂ ਉਹਨੂੰ ਲਾਗੇ ਲਿਆਉਣ ਨੂੰ ਪਿਆਰ ਨਾਲ ਲੈ ਕੇ ਆਓ ਉਹਨੂੰ, ਇਹ ਨਹੀਂ ਵੀ ਉਹਨੂੰ ਗਾਲਾਂ ਕੱਢੋ, ਠੀਕ ਆ। ਜੇ ਦੂਰ ਜਾ ਰਿਹਾ ਨਾ ਕੋਈ ਸਾਡੇ ਤੋਂ ਕੋਈ, ਤਾਂ ਉਹਨੂੰ ਪ੍ਰੇਮ ਨਾਲ ਲੈ ਕੇ ਆਓ, ਪਿਆਰ ਨਾਲ ਲੈ ਕੇ ਆਓ, ਪਿਆਰ ਨਾਲ ਗੱਲਬਾਤ ਕਰੋ ਉਹਦੇ ਨਾਲ, ਠੀਕ ਆ। ਉਹਦੀ ਜਿੱਥੋਂ ਤੱਕ ਹੈਲਪ ਕਰ ਸਕਦੇ ਹਾਂ ਹੈਲਪ ਕਰੋ, ਠੀਕ ਆ। ਅਤੇ ਮਤਲਬ ਕਮੈਂਟ ਕਰਕੇ ਕੋਈ ਐਂ ਨਹੀਂ ਪੁੱਛਦਾ ਗਾ ਵੀ ਭਾਈ ਇਹ ਸਭ ਤੂੰ ਕਿਉਂ ਕਰਦਾ ਆ, ਹੈ ਨਾ। ਪਹਿਲਾਂ ਹੀ ਮੈਂ ਦੋ ਤਿੰਨ ਵੀਡੀਓ 'ਚ ਕਿਹਾ ਹੋਇਆ ਸੀਗਾ। ਅਤੇ ਬਸ ਗਰੁੱਪਾਂ ਦੀ ਗੱਲ ਆ, ਮੇਨ ਗੱਲ ਇਹ ਆ ਵੀ ਗਰੁੱਪ ਵੱਡੇ ਕਰਨ ਦੀ ਗੱਲ ਆ, ਹੋਰ ਐਡੀ ਗੱਲਬਾਤ ਹੈ ਨਹੀਂ ਗੀ। ਕਮੈਂਟ ਕਰਕੇ ਜ਼ਰੂਰ ਦੱਸਿਓ, ਓਕੇ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵੱਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ, ਟੈਨਸ਼ਨ ਨਹੀਂ ਲੈਣੀ। ਓਕੇ ਬਾਏ, ਥੈਂਕ ਯੂ।